बागी जिंदाबाद, चरण सिंह बागी जिंदाबाद, चरण सिंह बागी जिंदाबाद, चरण सिंह बागी जिंदाबाद, चरण सिंह बागी जिंदाबाद। एमसी चोणां दा विगल वध चुक्या है। रवायती पार्टियां ने अपने अपने कैंडीडेट मैदान विच उतारने शुरू कर दिते हन। उत्थे ही वार्ड नंबर 12 जो कि एक हॉट सीट बन चुकी है, उत्थे ही हरचरण सिंह बागी नूं वार्ड नंबर 12 दे अकाली दल तों उम्मीदवार ऐलानिया गया। उत्थे दे लोकां वल्लों दस्सिया गया कि हरचरण सिंह बागी बहुत ही नेक दिल अते ईमानदार इंसान हन। उन्होंने मीडिया नाल गल करदे होए कहा कि असी जितन तो बाद अपने वार्ड का सुधार करांगे, हर तरह की समस्या का हल करांगे, जिवें कि पानी की समस्या, गंदगी की समस्या आदि, बच्चों लई वधिया एजुकेशन अते बजुर्गों लई लोड़वंद सहूलत आदि वल पहल तौर पर ध्यान देवांगे। ਕੀ ਨਾਮ ਵਿੱਚ ਆਪਣਾ? ਹਰਚਰਨ ਸਿੰਘ ਬਾਗੀ। ਬਾਗੀ ਜੀ, ਤੁਸੀਂ ਅੱਜ ਚੋਣ ਦੰਗਲ ਦੇ ਮੈਦਾਨ 'ਚ ਉਤਰੇ ਹੋ, ਕੀ ਕਾਰਨ ਆ ਤੁਸੀਂ ਐਮਸੀ ਚੋਣ ਨਾਲ ਲੜ ਰਹੇ ਹੋ? ਅਸੀਂ ਜੀ ਮਤਲਬ ਕਿ ਲੋਕਾਂ ਦੇ ਕੰਮ ਕਰਾਉਣੇ ਨੇ ਜੀ, ਵੀ ਸਾਡੇ ਇੱਥੇ ਕੰਮ ਨਹੀਂ ਹੁੰਦੇ ਵਾਰਡ ਦੇ, ਅਸੀਂ ਆਪਦਾ ਚਿੱਤ ਕੇ ਅਸੀਂ ਆਪਦੇ ਕੰਮ ਕਰਾਵਾਂਗੇ ਕੰਮ ਕਾਰ ਕਮੇਟੀ ਦੇ ਵਿੱਚ। ਮਸਲੇ ਬਹੁਤ ਨੇ ਜੀ, ਅਸੀਂ ਮਤਲਬ ਕਿ ਇਹੋ ਜਿਹੇ ਮਸਲੇ ਨੇ ਸਾਡੇ ਇੱਥੇ ਪੂਰੇ ਨਹੀਂ ਹੁੰਦੇ, ਮਤਲਬ ਕਿ ਧੀਆਂ ਭੈਣਾਂ ਦੇ, ਮਤਲਬ ਕਿ ਮੈਂ ਚਿੱਤ ਕੇ ਧੀ ਭੈਣ ਨੂੰ ਮੈਂ ਬਾਹਰ ਕਿਸੇ ਪਾਸੇ ਜਾਣ ਨਹੀਂ ਦਊਂਗਾ। ਮੈਂ ਆਪਣੇ ਇਹ ਮਹੱਲੇ ਦੇ ਵਾਰਡ ਦੇ ਮਸਲੇ ਆਪ ਮੈਂ ਪੂਰੇ ਕਰੂੰਗਾ। ਹਰਦੀਪ ਸਿੰਘ, ਤੁਹਾਡਾ ਵਾਰਡ ਨੰਬਰ ਕਿੰਨਾ ਜੀ? 12 ਨੰਬਰ ਜੀ। 12 ਨੰਬਰ ਬਾਕੀ ਜਿਹੜੇ ਇਲੈਕਸ਼ਨਾਂ ਦੀ ਖੜੇ ਨੇ ਐਮਸੀ ਇਲੈਕਸ਼ਨ ਦੇ ਵਿੱਚ, ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਉਹ ਬਹੁਤ ਹੀ ਵਧੀਆ ਇਨਸਾਨ ਨੇ ਜੀ, ਦੇਖੋ ਜੀ ਇਮਾਨਦਾਰ ਨੇ, ਸੁਲਝੇ ਹੋਏ ਨੇ, ਸਭ ਤੋਂ ਵੱਡੀ ਗੱਲ ਉਹ ਬਿਲਕੁਲ ਹੀ ਵਿਹਲੇ ਨੇ, ਫਰੀ ਨੇ, ਕਿਸੇ ਵੀ ਮਤਲਬ ਕਿ ਕਿਸੇ ਦਾ ਕੰਮ ਕਾਰ ਹੋਵੇ ਭੱਜ ਕੇ ਕਰਦੇ ਨੇ। ਮਤਲਬ ਕਿ ਐਮਸੀ ਬਣਨ ਤੋਂ ਪਹਿਲਾਂ ਹੀ ਮਤਲਬ ਕਿ ਉਹ ਬਹੁਤ ਜ਼ਿਆਦਾ ਲੋਕਾਂ ਦੇ ਕੰਮ ਕਰ ਚੁੱਕੇ ਨੇ, ਨੀਲੇ ਕਾਰਡ ਬਣਾ ਚੁੱਕੇ ਨੇ, ਪੈਨਸ਼ਨਾਂ ਲਵਾ ਚੁੱਕੇ ਨੇ, ਮਤਲਬ ਕਿ ਕਦੇ ਵੀ ਕਿਸੇ ਨੂੰ ਕੋਈ ਕੰਮ ਕਰਨ ਨੂੰ ਜਵਾਬ ਨਹੀਂ ਦਿੰਦੇ ਉਹ। ਇਸ ਕਰਕੇ ਅਸੀਂ ਉਹਨਾਂ ਨੂੰ ਚੁਣਿਆ ਹੋਇਆ ਹੈ, ਅੱਜ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਉਹਨਾਂ ਨੂੰ ਐਮਸੀ ਬਣਾਵਾਂਗੇ। ਐਮਸੀ ਸੰਜੀਵ ਸ਼ੋਰੀ ਜੀ ਰਹਿ ਚੁੱਕੇ ਨੇ, ਉਹਨਾਂ ਦਾ ਵੀ ਬਹੁਤ ਵਧੀਆ ਰਸੂਖ ਸੀ, ਪਰ ਸਾਡਾ ਵਾਰਡ ਹੁਣ ਰਿਜ਼ਰਵ ਹੋਣ ਕਰਕੇ, ਐਸਸੀ ਹੋਣ ਕਰਕੇ ਅਸੀਂ ਆਪਦਾ ਬੰਦਾ ਖੜਾ ਕਰ ਰਹੇ ਹਾਂ। ਮੇਰਾ ਨਾਮ ਵੀ ਰਵਿੰਦਰ ਸਿੰਘ ਹੈ ਜੀ, ਡੀਸੀ ਜੀ। ਤੁਹਾਡੇ ਵਾਰਡ 'ਚ ਖੜੇ ਨੇ, ਹਾਂਜੀ, ਯੂਥ ਦਾ ਅਹਿਮ ਰੋਲ ਹੁੰਦਾ ਠੀਕ ਹੈ, ਕੋਈ ਵੀ ਇਲੈਕਸ਼ਨ ਹੋਵੇ, ਹਾਂਜੀ, ਤੁਸੀਂ ਯੂਥ ਹੋ, ਤੁਸੀਂ ਕੀ ਕਹਿਣਾ ਚਾਹੋਗੇ? ਯੂਥ ਬਹੁਤ ਵਧੀਆ ਜੀ, ਸਾਨੂੰ ਹਰਚਰਨ ਸਿੰਘ ਬਾਗੀ ਦਾ ਬਹੁਤ ਸਹਿਯੋਗ ਹੈ, ਬਹੁਤ ਵਧੀਆ ਕੈਂਡੀਡੇਟ ਨੇ, ਇਹ ਹਰ ਟਾਈਮ ਸਾਡੇ ਨਾਲ ਖੜੇ ਨੇ, ਇਹਨਾਂ ਨੇ ਪਹਿਲਾਂ ਸਾਡੀਆਂ ਬਹੁਤ ਮੁਸ਼ਕਲਾਂ ਹੱਲ ਕਰੀਆਂ ਨੇ, ਇਹ ਕੋਈ ਐਂ ਨਹੀਂ ਹੈ ਵੀ ਅੱਜ ਮਤਲਬ ਕਿ ਐਮਸੀ ਬਣੇ ਨੇ ਅਤੇ ਤਾਂ ਸਾਡੇ ਕੰਮ ਕਰਦੇ ਨੇ, ਇਹਨਾਂ ਨੇ ਪਹਿਲਾਂ ਸਾਡੇ ਬਜ਼ੁਰਗਾਂ ਦੀਆਂ ਪੈਨਸ਼ਨਾਂ ਲਵਾਈਆਂ ਨੇ, ਸਾਡੀਆਂ ਭੈਣਾਂ ਦੇ, ਹੋਰ ਧੀ ਭੈਣਾਂ ਦੇ ਬਹੁਤ ਕੰਮ ਕਰਾਏ ਨੇ, ਵਧੀਆ ਕੈਂਡੀਡੇਟ ਨੇ। ਸਾਨੂੰ ਯੂਥ ਦਾ ਕੰਮ ਇਹ ਹੁੰਦਾ ਜੀ, ਯੂਥ ਜਿੱਧਰ ਨੂੰ ਹੋ ਜਾਵੇ, ਯੂਥ ਬਹੁਤ ਵਧੀਆ, ਬਾਗੀ ਜੀ ਦਾ ਵਧੀਆ ਸਮਰਥਨ ਹੈ ਸਾਨੂੰ ਸਾਰੇ ਪਾਸੋਂ ਇਹਨਾਂ ਦਾ, ਅਸੀਂ ਹਰ ਟਾਈਮ ਇਹਨਾਂ ਦੇ ਨਾਲ ਖੜੇ ਹੈਗੇ। ਅਸੀਂ ਵੋਟ ਔਰ ਸਪੋਰਟ ਅਸੀਂ ਬਿਲਕੁਲ ਬਾਗੀ ਜੀ ਦੇ ਨਾਲ ਖੜੇ ਹਾਂ ਦਿਨ ਰਾਤ, ਜਦੋਂ ਸਾਨੂੰ ਕਹਿਣਗੇ ਅਸੀਂ ਹਰ ਟਾਈਮ ਇਹਨਾਂ ਦੇ ਨਾਲ ਖੜੇ ਹਾਂ, ਕਿਉਂਕਿ ਜਦੋਂ ਇਹ ਸਾਡੇ ਨਾਲ ਦਿਨ ਰਾਤ ਖੜੇ ਨੇ ਅਤੇ ਅਸੀਂ ਵੀ ਇਹਨਾਂ ਦੇ ਨਾਲ ਬਿਲਕੁਲ ਜੀ ਦਿਨ ਰਾਤ ਖੜੇ ਹੈਗੇ। ਕੀ ਨਾਮ ਜੀ ਆਪਣਾ? ਮੈਂ ਵਰਿੰਦਰ ਸਿੰਘ ਮੰਡੀ ਹੈ ਜੀ। ਤੁਹਾਡੇ ਵਾਰ 'ਚ ਬਾਗੀ 'ਚ ਇਲੈਕਸ਼ਨ ਲੜ ਰਹੇ ਨੇ, ਹਾਂਜੀ, ਚਾਹੁੰਦੇ ਇੱਕ ਤੁਸੀਂ ਯੂਥ ਹੋ, ਯੂਥ ਦਾ ਅਹਿਮ ਰੋਲ ਹੁੰਦਾ ਕੋਈ ਵੀ ਇਲੈਕਸ਼ਨ ਹੋਵੇ ਅਤੇ ਯੂਥ, ਤੁਸੀਂ ਕੀ ਕਹਿੰਦੇ? ਅਸੀਂ ਇਹ ਵੀ ਜਿੱਧਰ ਯੂਥ ਹੋ ਜਾਵੇ ਉਹ ਬੰਦੇ ਨੂੰ ਜਿਤਾ ਕੇ ਹੀ ਹਟ ਜਾਏ, ਠੀਕ ਹੈ ਨਾ। ਅਸੀਂ ਹਰਚਰਨ ਸਿੰਘ ਬਾਗੀ ਨੂੰ ਤਨੋ ਮਨੋ, ਠੀਕ ਹੈ ਨਾ, ਪੂਰਾ ਸਹਿਯੋਗ ਦੇਵਾਂਗੇ, ਇਹਨੂੰ ਜਿਤਾ ਕੇ ਹੀ ਹਟਾਂਗੇ, ਠੀਕ ਹੈ ਨਾ, ਪੂਰਾ ਐਮ ਸੀ ਸਾਹਿਬ ਬਣਾ ਕੇ ਹੀ ਹਟਾਂਗੇ ਇਹਨਾਂ ਨੂੰ। ਹਰਜਿੰਦਰ ਸਿੰਘ ਮਿੰਟਾ ਜੀ। ਵਾਰਡ ਨੰਬਰ ਸਾਡਾ 12 ਜੀ। 12 ਨੰਬਰ ਵਾਰਡ 'ਚ ਹਰਚਰਨ ਸਿੰਘ ਬਾਗੀ ਜੀ, ਚੋਣ ਕੰਪੇਨ ਕਰਨ ਲਈ ਤੁਹਾਡੀ ਅੱਜ ਦੁਕਾਨ ਦੇ ਉੱਪਰ ਵੋਟਾਂ ਦੇ ਲਈ ਵੋਟਾਂ ਲਈ ਕਹਿਣ ਆਏ ਨੇ, ਤੁਸੀਂ ਕਹਿਣਾ ਚਾਹੁੰਦੇ? ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਹਰਚਰਨ ਸਿੰਘ ਬਾਗੀ ਨੂੰ ਪੂਰੇ ਤਨ ਮਨ ਨਾਲ ਜ਼ੋਰ ਲਾ ਕੇ ਇਸ ਨੂੰ ਐਮਸੀ ਬਣਾਵਾਂਗੇ, ਜਿਤਾਵਾਂਗੇ, ਕਿਉਂਕਿ ਸਾਡੇ ਵਾਰਡ ਦਾ ਐਮਸੀ ਬਣਿਆ, ਸਾਨੂੰ ਬੜੀ ਖੁਸ਼ੀ ਦੀ ਗੱਲ ਆ, ਸਾਡਾ ਭਾਈਚਾਰੇ ਦਾ ਪਹਿਲੀ ਗੱਲ ਅੱਜ ਐਮਸੀ ਦੀ ਚੋਣ ਲੜ ਰਿਹਾ, ਕਿਉਂਕਿ ਇਸ ਕਰਕੇ ਕਿ ਇਸ ਬੰਦੇ ਨੇ ਬਹੁਤ ਹੀ ਕੰਮ ਕੀਤੇ ਨੇ, ਧੀਆਂ ਭੈਣਾਂ ਦੇ ਕੰਮ ਕਰਾਏ ਨੇ, ਪੈਨਸ਼ਨਾਂ ਲਵਾਈਆਂ ਨੇ, ਨੀਲੇ ਕਾਰਡ ਬਣਾਏ ਨੇ, ਤਾਂ ਹਰੇਕ ਦੇ ਰਾਸ਼ਨ ਕਾਰਡ ਵੀ ਤਿਆਰ ਕੀਤੇ ਨੇ, ਪਰ ਅਸੀਂ ਇਹਨੂੰ ਥਾਪੀ ਦਿੰਦੇ, ਇਹਨੂੰ ਜਿਤਾ ਕੇ ਛੱਡਾਂਗੇ, ਚਾਹੇ ਜਿੰਨਾ ਮਰਜ਼ੀ ਸਾਡਾ ਜ਼ੋਰ ਲੱਗ ਜਾਵੇ, ਚਾਹੇ ਸਾਨੂੰ ਆਪਣੀਆਂ ਦੁਕਾਨਾਂ 5 ਦਿਨ ਬੰਦ ਕਰਨੀਆਂ ਪੈਣ ਤਾਂ ਵੀ ਨਾਲ ਚੱਲਾਂਗੇ ਜੀ। ਹਾਂਜੀ, ਇਹਨਾਂ ਨੂੰ ਕਿਉਂ ਚੁਣਿਆ? ਇਹਨਾਂ ਨੂੰ ਇਸ ਕਰਕੇ ਚੁਣਿਆ ਜੀ ਕਿਉਂਕਿ ਇੱਕ ਤਾਂ ਇਹ ਬੇਦਾਗ ਬੰਦੇ ਨੇ, ਨਰੋਲ ਬੰਦੇ ਨੇ, ਇਹਨਾਂ ਦਾ ਗੱਡੀਆਂ ਦਾ ਕੰਮ ਆ, ਟਰੱਕਾਂ ਦਾ, ਕਿਉਂਕਿ ਇਹ ਬੰਦੇ ਵਿਹਲੇ ਰਹਿੰਦੇ, ਜਦੋਂ ਇਹਨਾਂ ਦਾ ਟਰੱਕਾਂ ਦਾ ਕੰਮ ਆ ਜਾਂ ਕੋਈ ਗੱਡੀਆਂ ਦਾ ਕੰਮ ਆ, ਗੱਡੀਆਂ ਦਾ ਕੰਮ ਕਰਦੇ ਨੇ, ਜਦੋਂ ਸਾਰਾ ਵਕਤ ਵਿਹਲੇ ਰਹਿੰਦੇ ਨੇ, ਕਿਉਂਕਿ ਇਹ ਵਿਹਲੇ ਦਾ ਹੀ ਕੰਮ ਹੈ ਐਮਸੀ ਬਣਨਾ।
ਵਿਹਲੇ ਦਾ ਕੰਮ ਬਣਦਾ ਕਿਉਂਕਿ ਜਿਨ੍ਹਾਂ ਦੀਆਂ ਮੁਸ਼ਕਲਾਂ ਨੇ ਇਹੀ ਮੁਸ਼ਕਲਾਂ ਹੱਲ ਕਰ ਸਕਦੇ ਨੇ ਕਿਉਂਕਿ ਜਿਹੜਾ ਬੰਦਾ ਵਿਹਲਾ ਉਹੀ ਹਰੇਕ ਦੇ ਨਾਲ ਤੁਰ ਸਕਦਾ ਹਰੇਕ ਦੇ ਕੰਮ ਕਰਾ ਸਕਦਾ ਜਿਵੇਂ ਉਹਨਾਂ ਨੇ ਦਾਲ ਆਟੇ ਦੇ ਕਾਰਡ ਬਣਵਾਏ ਨੇ ਰਾਸ਼ਨ ਕਾਰਡ ਬਣਾਏ ਨੇ ਧੀਆਂ ਭੈਣਾਂ ਦੀਆਂ ਪੈਨਸ਼ਨਾਂ ਲਵਾਈਆਂ ਬਜ਼ੁਰਗਾਂ ਦੀਆਂ ਪੈਨਸ਼ਨਾਂ ਲਵਾਈਆਂ ਇਸ ਕਰਕੇ ਸਾਨੂੰ ਮਾਣ ਆ ਵੀ ਸਾਡੇ ਭਾਈਚਾਰੇ ਦਾ MC ਬਣੇ ਅਸੀਂ ਥਾਪੀ ਦਿੰਦੇ ਹਾਂ ਇਹਨਾਂ ਨੂੰ ਜ਼ੋਰ ਨਾਲ ਕਿ ਇਹਨੂੰ MC ਨੂੰ ਬਣਾ ਕੇ ਛੱਡਾਂਗੇ ਅਤੇ ਇਹਨੂੰ ਵਾਰਡ ਦਾ 12 ਨੰਬਰ ਵਾਰਡ ਦਾ MC ਬਣਾ ਕੇ ਛੱਡਾਂਗੇ ਹਰਚਰਨ ਸਿੰਘ ਬਾਗੀ ਨੂੰ ਸਾਡੀ ਇਹੀ ਬੇਨਤੀ ਆ ਜਿੰਨੇ ਵੀ ਸੰਗਤ ਆ ਜਾਂ ਕੋਈ ਵਾਰਡ ਦੇ ਸਾਰੇ ਸਾਡੇ ਨਾਲ ਤੁਰੋ ਕਿਉਂਕਿ ਇਸ ਬੰਦੇ ਨੂੰ ਨਰੋਲ ਵੋਟ ਪਾ ਕੇ ਇਸ ਨੂੰ ਕਾਮਯਾਬ ਕਰੋ ਕਿਉਂਕਿ ਸਾਡੀਆਂ ਹਮਾਇਤਾਂ ਵੀ ਇਹਦੇ ਨਾਲ ਨੇ ਯੂਥ ਦੀਆਂ ਵੀ ਹਮਾਇਤਾਂ ਇਹਦੇ ਨਾਲ ਨੇ ਕਿਉਂਕਿ ਸਾਰੇ ਵਰਗ ਦੀਆਂ ਹਮਾਇਤਾਂ ਇਹਦੇ ਨਾਲ ਨੇ ਕਿਉਂਕਿ ਇਹ ਬੇਦਾਗ ਬੰਦੇ ਨੇ ਬੇਧੜਕ ਬੰਦੇ ਨੇ ਇਹਨਾਂ ਦਾ ਇਮਾਨਦਾਰੀ ਦਾ ਆਪਾਂ ਨਤੀਜਾ ਦੇਣਾ ਕਿਉਂਕਿ ਬੰਦੇ ਇਮਾਨਦਾਰੀ ਨਾਲ ਇਹਨੂੰ ਜਿਤਾਈਏ ਅਤੇ ਇਹਨੂੰ MC ਬਣਾਈਏ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਬੋਲੇ ਹਿੱਸੋ ਨਿਹੋ ਸਤਿ ਸ੍ਰੀ ਅਕਾਲ, ਚਰਨ ਸਿੰਘ ਬਾਗੀ ਜਿੰਦਾਬਾਦ, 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 ਚਰਨ ਸਿੰਘ ਬਾਗੀ ਜਿੰਦਾਬਾਦ। ਅੱਗੇ ਰਿਪੋਰਟਰ ਅਮਨਦੀਪ ਸਿੰਘ ਦਾ ਨਿਊਜ਼ ਪੰਜਾਬ ਚੰਡੀਗੜ੍ਹ।